भुल गया मन परदेसी आया मिलियो साधु संग हूँ इस परदेश दे विचों वापस अपने देश को जाने का रस्ता किसी को पता नहीं। मन परदेसी आया मिलियो साधु संग जिस वक्त को चाहता पाया ना मेरा। जदों गुरु नानक देव जी ने सच्चे पातशाह इस संसार का यह अवस्था देखी उन्होंने दसिया उन्हें जिसको तुम मिलना उसका कोई रूप रंग रेख भेख चक्कर चेन बरन जात पात नहीं है वह प्रकाश ही प्रकाश है पर तिना गुणा तो वखरा है। रूप ना रेख ना रंग किश तह गुण ते बराबर भिन्न भिन्न है वखरा है कहते तुम तिना गुणा के हम यह अपने अंदर झाती मार के नाल देखी जानी अपनी अवस्था। किसी का मन रजो गुण उपर है किसी का तमो गुण उपर है किसी का सतो गुण उपर है ना असि इधर मिलते हाँ तो जो पाँव वक् हो जाते हैं उदो आप सुपनों में चले जाते हैं ना उधर जाके मिलते हैं उन्होंने साड़ी अवस्था से एक पंछी नाल भी पै रही है एक चकवा होंदा है चकवा चकवा ते चकवी उन्हां दा आपस विच बड़ा स्नेह होंदा है प्यार है जिसरा अपना शरीर बनया है तत्तां दा इसे तरह ही सानू तत्तां तक ज्ञान होंदा है 84 लाख जून है जिहड़ी किसे नू 3 तत्त तक ज्ञान है किसे नू 4 तत्त तक किसे नू 1 तत्त तक किसे नू 5 तत्त तक इसे तरह आ जी अपनी धीवी है अखां दे विच जिसां तुसीं देखदे हो यह मन नहीं देखता असीं नहीं देखते साडी योग्यता बंद है यह किवें दिसदा है जदों सूरज चढ़दा है सूरज की रिफलैक्शन पैंदी है सीसे दे उपर ते बाहर इत्थे चमक हो जाती है यह धीवी चमकदी है साडी असीं नहीं देखते पए यह मत जाणो कि असीं देख रहे हां असीं नहीं देखते। इस जो सूरज की लश्कोर पैंदी है उहदे नाल रिफलैक्शन हुंदी है तो इत्थे चानण हो जाता है असीं नहीं देखते पए। इसे तरह कई इहो जिहे जानवर ने पंछी ने जिहड़े चंद्रमा दीआं किरणां जदों उहनां दे अखां च पैंदीआं उह उहनां नूं दिसणा शुरू हो जाता है तो कई नूं सूरज नाल दिसदा है इह वख वख तरहां दे नाल। एक चकवा ते चकवी है उन्होंने रात को दिसना बंद हो जाता जो सूरज अस्त हो जाता है वह विछड़ जाते हैं एक दूसरे नाल आवाजा मारते हैं तो सारी रात लभदे रहिंदे ने मिलदे ने चकवा चकवी विछड़े आए मिले प्रभात और जो दिन चढ़ता है मिल पैंदे ने जो ना विछड़े राम ते ना दिन मिले ना रात। हुण साडी अवस्था ना असीं दिने देखते हाँ आ निर्गुण स्वरूप सानू नजर नहीं आउंदा उसका ते रात नूं जदों असीं पौन नूं छड़ जांदे हाँ जिथे जोत प्रगट हुंदी है साडे अगम दे विच ते उत्थे असीं ब्रह्म जोत दे दर्शन करन दी बजाए असीं उत्थे सुपना देखते हाँ उस वक्त असीं तरलोकी विच हेठां देखते हैं ते सुपना शुरू हो जाता है। सुपने दे विच इह साडियां आपणियां अखां हुंदियां ने पर असीं उत्थे सूखम आकार देखदे हुंदे हां उह साडा सूखम शरीर हुंदा है उत्थे असीं ना इधर देखदे ना उधर अगम दे विच देखदे। मालक जदों उधर जांदे आ थोड़ा खुश हो जांदा है कहिंदा जागण ते सुपना भला वसीए प्रभ के संग। हुण ऐसी अवस्था दे विच दिने वेले और परेशानी क्योंकि दिने त्रै गुणा के विचार चलते हैं रात को सुपना चलता है तो परमात्मा त्रै गुणा तो भिन्न है वखरा है रूप ना रेख ना रंग किस त्रै गुण ते हुण त्रै गुणा तो आप अतीत होना है सारे फिर असीं घर जा सकते हाँ यह हुण किवें होना है यह गुरु नानक ने करता इतों रस्ता शुरू होया है तो पातशाह ने फिर असली मार्ग दस्या कह लगे त्रै गुण मेटे चौथे चित लाया नानक होने मार ब्रह्म लाया।
ਇਹਨਾਂ ਤਿੰਨਾਂ ਗੁਣਾਂ ਨੂੰ ਕਿਵੇਂ ਛੱਡਣਾ ਹੈ। ਤਿੰਨ ਗੁਣ ਪੈਦਾ ਹੁੰਦੇ ਨੇ ਆ ਜਿੱਥੋਂ ਪੌਣ ਅੰਦਰ ਜਾਂਦੀ ਹੈ ਆਪਣੇ, ਇਹ ਪੌਣ ਜਦੋਂ ਪ੍ਰਵੇਸ਼ ਹੁੰਦੀ ਹੈ ਇੱਥੇ ਜਾ ਕੇ ਇਹਦਾ ਸੰਤੁਲਨ ਵਿਗੜ ਜਾਂਦਾ ਹੈ। ਇੱਕ ਪਾਸੇ ਪੌਣ ਵੱਧ ਹੋ ਜਾਂਦੀ ਹੈ, ਇੱਕ ਪਾਸੇ ਘੱਟ ਹੋ ਜਾਂਦੀ ਹੈ। ਜਿਹੜੀ ਸੁਰ ਜ਼ਿਆਦਾ ਚੱਲ ਪਈ ਉਹ ਵਿਚਾਰ ਪੈਦਾ ਹੋ ਜਾਂਦੇ ਨੇ ਸਾਡੇ ਅੰਦਰ। ਜੇ ਖੱਬੀ ਸੁਰ ਜ਼ਿਆਦਾ ਚੱਲ ਪਈ ਤੇ ਮਨ ਦਾ ਸੁਭਾਅ ਅਜੋਗਣੀ ਹੋ ਜਾਂਦਾ ਹੈ, ਆਸ਼ਾ ਬਲਾਸ਼ਾ ਤ੍ਰਿਸ਼ਨਾ। ਜੇ ਸੱਜੀ ਸੁਰ ਜ਼ਿਆਦਾ ਚੱਲ ਪਈ, ਇੱਧਰ ਗਰਮੈਸ਼ ਹੈ, ਸੂਰਜ ਦਾ ਪ੍ਰਕਾਸ਼ ਜ਼ਿਆਦਾ ਹੈ ਇੱਧਰ, ਤੇ ਇੱਧਰੋਂ ਤੁਹਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਦੀਆਂ ਲਹਿਰਾਂ ਜ਼ਿਆਦੀਆਂ ਪ੍ਰਗਟ ਹੋ ਜਾਣਗੀਆਂ। ਇਹ ਪੌਣ ਦਾ ਸੰਤੁਲਨ ਵਿਗੜ ਜਾਏਗਾ, ਦਰ ਬੰਦ ਹੋ ਜਾਏਗਾ, ਵਿਚਾਰ ਫੁਰਨੇ ਨਹੀਂ ਰੁਕਣਗੇ। ਹੁਣ ਜੀਵਾਂ ਦੇ ਵਿਚਾਰ ਨਹੀਂ ਰੁਕਦੇ। ਕਈ ਸਵਾਲ ਕਰਦੇ ਨੇ, ਜੇ ਅਸੀਂ ਜਦੋਂ ਨਾਮ ਜਪਦੇ ਹਾਂ ਫੁਰਨੇ ਆਉਂਦੇ ਨੇ, ਵਿਚਾਰ ਹੋ ਜਾਂਦੇ। ਹੁਣ ਇਹ ਜਿਹੜੇ ਵਿਚਾਰ ਨੇ ਇਹ ਤਾਂ ਹੋ ਰਹੇ ਨੇ ਕਿਉਂਕਿ ਪੌਣ ਜਿਹੜੀ ਹੈ ਸਮ ਨਹੀਂ ਹੈ। ਤੇ ਪਾਤਸ਼ਾਹ ਨੇ ਕਿਹਾ ਹੈ ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਇਹਨਾਂ ਵਿਚਾਰਾਂ ਨੂੰ ਰੋਕਣਾ ਹੈ ਤੇ ਰੋਕਣ ਵਾਸਤੇ ਇਹ ਪੌਣ ਨੂੰ ਸਮ ਕਰਨਾ ਹੈ। ਤੇ ਜਿਵੇਂ ਜਿਵੇਂ ਪੌਣ ਸਮ ਹੁੰਦੀ ਜਾਏਗੀ, ਨੌ ਦਰ ਬੰਦ ਹੁੰਦੇ ਜਾਣਗੇ, ਵਿਚਾਰ ਰੁਕਦੇ ਜਾਣਗੇ, ਤੇ ਜਿਹੜਾ ਮਨ ਹੈ ਅਸੀਂ ਸਰੀਰ ਨੂੰ ਛੱਡ ਕੇ ਸੁਣ ਵਿੱਚ ਤੁਰੇ ਜਾਵਾਂਗੇ, ਕਿਉਂਕਿ ਅਸੀਂ ਸਰੀਰ ਨਹੀਂ ਹਾਂ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਉਣਾ, ਬ੍ਰਹਮ ਵਿਦਿਆ ਪ੍ਰਾਪਤ ਕਰਨੀ ਹੈ, ਇਹ ਮਨ ਤੋਂ ਸ਼ੁਰੂ ਹੁੰਦੀ। ਅਸੀਂ ਸਰੀਰ ਨਹੀਂ ਹਾਂ। ਇਹ ਸਰੀਰ ਇੱਕ ਮਕਾਨ ਹੈ, ਇੱਕ ਕੋਠਾ ਹੈ, ਘਰ ਹੈ, ਇੱਕ ਮੰਦਰ ਹੈ। ਇਹਦੇ ਵਿੱਚ ਜਿਹੜਾ ਬੋਲਣ ਵਾਲਾ ਉਹ ਮਨ ਹੈ, ਅਸੀਂ ਮਨ ਹਾਂ ਸਾਰੇ। ਤੇ ਮਨ ਆਉਂਦਾ ਹੈ ਪਾਉਣ ਵਿੱਚ, ਮਨ ਪਾਉਣ ਨੂੰ ਛੱਡ ਜਾਂਦਾ ਹੈ। ਇਸ ਕਰਕੇ ਅਸੀਂ ਪਾਉਣ ਨਾਲੋਂ ਵੱਖ ਹੋਣਾ ਆਪ ਸਿੱਖਣਾ ਹੁੰਦਾ ਹੈ, ਵਿਚਾਰਾਂ ਨੂੰ ਰੋਕਣਾ ਹੁੰਦਾ ਹੈ। ਇੱਥੋਂ ਫਿਰ ਮਹਾਰਾਜ ਨੇ ਦੱਸਿਆ ਕੀ ਕਹਿਣ ਲੱਗੇ, ਕਹਿੰਦੇ ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹਾ ਭਗਤ ਨਰਾਰੀ। ਆਓ ਕਿਵੇਂ ਆਪਾਂ ਸਰੀਰ ਨੂੰ ਛੱਡਣਾ ਹੈ ਇਹ ਆਪਾਂ ਤਰੀਕਾ ਸਿੱਖਣਾ ਹੈ ਸਾਰਿਆਂ ਦਾ। ਆਓ ਸਾਰੇ ਜਣੇ ਕੋਸ਼ਿਸ਼ ਕਰੀਏ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਵੀ ਕਿਵੇਂ ਅਸੀਂ ਇੱਧਰ ਜੁੜਦੇ ਹਾਂ ਜ਼ਿਆਦਾ ਸਰੀਰ ਵਿੱਚ। ਇਹ ਜਿਹੜੀਆਂ ਗਿਆਨ ਇੰਦਰੀਆਂ ਨੇ ਇਹ ਬੋਰੀਆਂ ਨੇ, ਇਹਨੂੰ ਪਾਉਣ ਨੂੰ ਸਮ ਕਰਕੇ ਇਹਨਾਂ ਦਰਵਾਜ਼ਿਆਂ ਨੂੰ ਬੰਦ ਕਰ ਲੈਣਾ ਹੈ। ਸੰਤੋ ਮਨ ਭਵਣੇ ਸੁਖ ਬਣਿਆ, ਕਿਛ ਯੋਗ ਪ੍ਰਾਪਤ ਗਣਿਆ, ਗੁਰ ਦਖਲਾਈ ਮੋੜੀ, ਜਿਤ ਮਿਰਗ ਪਰਤ ਹੈ ਚੋਰੀ, ਮੂੰਡ ਲੀਏ ਦਰਵਾਜ਼ੇ, ਬਾਜੀਅਲੇ ਅਨਹਦ ਬਾਜੇ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਉਹ ਕਰਿਆ। ਪੰਥ ਨੇ ਕੀ ਕਰਨਾ ਹੈ, ਇਹ ਸਵਾਸ ਗ੍ਰਾਸ ਸਿਮਰਨ ਕਰਨਾ ਹੈ। ਜਦੋਂ ਆਪਾਂ ਸਿਮਰਨ ਕਰਾਂਗੇ ਇਹ ਪੌਣ ਸਮ ਹੁੰਦੀ ਜਾਏਗੀ, ਮੰਤਰਾ ਗੁਣਾਂ ਤੋਂ ਅਤੀਤ ਹੋ ਜਾਏਗਾ, ਤੇ ਸੁਰ ਵਿੱਚੋਂ ਫਿਰ ਅਸੀਂ ਆਪਣੇ ਘਰ ਨੂੰ ਜਾਵਾਂਗੇ। ਆਓ ਸਾਰੇ ਜਣੇ ਕੋਸ਼ਿਸ਼ ਕਰੀਏ। ਨੇਤਰ ਆਪਣੇ ਬੰਦ ਰੱਖਣੇ ਨੇ, ਮੁੱਖ ਦੁਆਰਾ ਬੋਲਣਾ ਹੈ, ਸ਼ਰਵਣ ਦੁਆਰਾ ਸੁਣਨਾ ਹੈ, ਆਪਾਂ ਆਪਣੇ ਘਰ ਨੂੰ ਲੱਭਣਾ ਹੈ ਸਾਰਿਆਂ ਦਾ। ਆਓ ਸਾਰੇ ਜਣੇ ਕਰਕੇ ਕਿਰਪਾ ਸਿਮਰਨ ਦੇ ਨਾਲ ਜੁੜਨਾ, ਸਿਮਰਨ ਕਰਨਾ ਰਸਨਾ ਨਾਲ ਤੇ ਉੱਚੀ ਬੋਲਣਾ ਹੈ। ਇਹ ਪਹਿਲੀ ਅਵਸਥਾ ਬੈਖਰੀ ਬਾਣੀ ਦੀ ਹੈ। ਫਿਰ ਬੈਖਰੀ ਤੋਂ ਆਪਣੇ ਮਧਮਾਂ ਦੇ ਵਿੱਚ ਫਿਰ ਅੱਗੇ ਆਪਾਂ ਬਸੰਤੀ ਬਾਣੀ ਵਿੱਚ ਚਲੇ ਜਾਂਦੇ। ਆਓ ਸਾਰੇ ਜਣੇ ਰਲ ਕੇ ਵਾਈ ਭਾਈ ਆਪਾਂ ਘਰ ਨੂੰ ਜਾਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ, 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 ਵਾਹਿਗੁਰੂ।
ਗੁਰੂ ਇਸੇ ਰਸਤੇ ਜਾ ਕੇ ਆਪਾਂ ਜੀਵਨ ਸਫਲ ਕਰ ਸਕਦੇ ਹਾਂ।
ਇਸ ਕਰਕੇ ਮਨ ਕਹਿੰਦੇ ਮੋਇਆ ਤਿਤ ਕਰ ਜਾਈਏ ਤਿਤ ਜੀਵ ਦੇ ਅਮਰ ਮਾਰ ਅਨਹਦ ਸ਼ਬਦ ਸਹਾਵੜੇ ਪਾਈਏ ਗੁਰ ਵਿਚਾਰ ਅਨਹਦ ਬਾਣੀ ਪਾਈਏ ਤਾਂ ਹੋਮੇ ਹੋਏ ਵਡਾਸ। ਸੋ ਇੰਨੇ ਵਿਚਾਰ ਕਰਦੇ ਹੋਏ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰ ਹੈ ਜਿਨ੍ਹਾਂ ਨੇ ਇਹ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਔਰ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਇਹ ਯੋਗ ਉਪਰਾਲਾ ਕਰਕੇ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਬਖਸ਼ਿਆ ਹੈ। ਇਹਨੇ ਵਿਚਾਰ ਕਰਦੇ ਅਗਰ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ ਸੰਗਤ ਅਤੇ ਗੁਰੂ ਬਖਸ਼ਣ ਯੋਗ ਨੇ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।